ਹਾਲ ਜੀ ਸਾਰੇ ਵੀਰਾਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ YouTube ਚੈਨਲ ਤੇ ਜਿਸ ਦਾ ਨਾਮ ਮਾਨਕੂਤ ਮੱਥਾ ਟੇਕਦੇ ਹਾਂ। ਜੋ ਅਸੀਂ ਪੱਗ ਦੀ ਸ਼ੁਰੂਆਤ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ ਦਲਜੀਤ ਦੋਸਾਂਝ ਸਟਾਈਲ ਜੋ ਟਰਬਨ ਬੰਨ੍ਹ ਕੇ ਦਿਖਾਵਾਂਗੇ ਜਿਹੜੀ ਉਹਨਾਂ ਨੇ ਛੜਾ ਫਿਲਮ ਦੇ ਵਿੱਚ ਬੰਨੀ ਸੀ। ਇਸ ਦਾ ਜੋ ਪਹਿਲਾ ਪੱਲਾ ਜੋ ਲਗਾਉਣਾ ਉਸ ਦਾ ਜੋ ਟ੍ਰਿਕ ਹੈ ਗੌਰ ਦੇ ਨਾਲ ਸਮਝ ਲੈਣਾ। ਕਈ ਵੀਰਾਂ ਨੂੰ ਜੋ ਹੈ ਦਿੱਕਤ ਪਹਿਲੇ ਪੱਲੇ ਤੋਂ ਹੀ ਚਾਲੂ ਹੋ ਜਾਂਦੀ ਹੈ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਪੱਲਾ ਜਿਹੜਾ ਕਿਹੜੀ ਜਗ੍ਹਾ ਤੋਂ ਲਗਾਉਣਾ ਤੇ ਕਿਸ ਤਰੀਕੇ ਦੇ ਨਾਲ ਲਗਾਉਣਾ ਹੈ। ਸੋ ਇਸ ਵੀਡੀਓ ਦੇ ਵਿੱਚ ਤੁਸੀਂ ਗੌਰ ਦੇ ਨਾਲ ਦੇਖਣਾ ਕਿ ਪਹਿਲਾ ਪੱਲਾ ਜਿਹੜਾ ਅਸੀਂ ਕਿਸ ਤਰੀਕੇ ਦੇ ਨਾਲ ਲਗਾਵਾਂਗੇ। ਹੁਣ ਦੇਖਣਾ ਜੀ ਇਸ ਤਰੀਕੇ ਦੇ ਨਾਲ ਜਿਹੜਾ ਪੱਲਾ ਹੈ ਉਹ ਨੱਕ ਦੀ ਸੇਧ ਤੋਂ ਜਿੱਥੇ 50 ਲੱਗੀ ਹੈ ਇਹ ਵਾਲੀ ਜਗ੍ਹਾ ਤੱਕ ਜਿਹੜਾ ਪੱਲਾ ਲਗਾਉਣਾ ਹੁੰਦਾ ਸਭ ਤੋਂ ਪਹਿਲਾਂ। ਉਸ ਦੇ ਬਾਅਦ ਜੋ ਹੈ ਪੱਗ ਬੰਨ੍ਹਦੇ ਬੰਨ੍ਹਦੇ ਸਰਕ ਕੇ ਉੱਪਰ ਨੂੰ ਚੱਲ ਜਾਂਦੀ ਹੈ। ਇਸ ਕਰਕੇ ਤੁਸੀਂ ਕੋਸ਼ਿਸ਼ ਪਹਿਲਾਂ ਇਹੀ ਕਰਨੀ ਹੈ ਕਿ ਜਿਹੜਾ ਸੈਂਟਰ ਹੈ ਪੱਲੇ ਦਾ ਇਹ ਵਾਲੀ ਜਗ੍ਹਾ ਤੋਂ ਬਣਾਉਣਾ ਹੈ ਕਿ ਜਿਹੜਾ ਨੱਕ ਦੀ ਸੇਧ ਤੋਂ ਉੱਪਰ ਜਿੱਥੇ 50 ਹੈ ਇਹ ਵਾਲੀ ਜਗ੍ਹਾ ਤੱਕ ਜਿਹੜਾ ਹੈ ਇਸ ਦਾ ਸੈਂਟਰ ਬਣੇ। ਉਸ ਦੇ ਬਾਅਦ ਜਿਹੜੇ ਪੱਲੇ ਦੇ ਵਿੱਚ ਵੱਟ ਪਾ ਲੈਣੇ ਨੇ। ਪੱਗ ਦਾ ਬੇਸ ਅਤੇ ਪੱਗ ਦੀ ਪੂਣੀ ਦੀ ਵੀਡੀਓ ਜੋ ਹੈ ਉਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਪੱਗ ਦੀ ਪੂਣੀ ਕਿਵੇਂ ਕਰਨੀ ਹੈ ਅਤੇ ਪੱਗ ਦਾ ਬੇਸ ਕਿਵੇਂ ਤਿਆਰ ਕਰਨਾ ਹੈ। ਪੱਗ ਦੇ ਬੇਸ ਲਈ ਅਸੀਂ ਸਿਰਫ 1 ਮੀਟਰ ਦਾ ਥੱਲੇ ਜੋ ਹੈ ਨਿੱਕੀ ਕੇਸਕੀ ਬੰਨੀ ਹੈ ਅਤੇ ਉਸ ਦੇ ਉੱਪਰ ਜੋ ਹੈ 50 ਬੰਨੀ ਹੈ। ਹੁਣ ਦੇਖੋ ਬੈਕ ਸਾਈਡ 'ਤੇ ਇਸ ਤਰੀਕੇ ਨਾਲ ਪਿੰਚ ਲਗਾ ਲੈਣਾ ਰੀੜ੍ਹ ਦੀ ਹੱਡੀ ਦੀ ਸੇਧ ਤੋਂ। ਇਸ ਦੇ ਨਾਲ ਜਿਹੜਾ ਤੁਹਾਡਾ ਪੱਲਾ ਖੁੱਲ੍ਹਦਾ ਨਹੀਂ ਹੈ ਸੱਜੀ ਸਾਈਡ ਤੋਂ, ਪੂਣੀ ਖੁੱਲ੍ਹਦੀ ਨਹੀਂ ਹੈ ਸੱਜੀ ਸਾਈਡ ਦੀ। ਬੈਕ ਸਾਈਡ ਟਰਬਨ ਟਿਊਟੋਰੀਅਲ ਦਾ ਲਿੰਕ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉਹ ਵੀ ਦੇਖ ਸਕਦੇ ਹੋ। ਇਸੇ ਤਰੀਕੇ ਨਾਲ ਦੇਖੋ ਹੁਣ ਜਿਹੜੀ ਪੂਣੀ ਹੈ ਉਸ ਨੂੰ ਖੋਲ੍ਹਣਾ। ਇਹ ਰਹੀ ਅੰਦਰ ਵਾਲੀ ਸਾਈਡ ਅਤੇ ਇਹ ਰਹੀ ਜੀ ਬਾਹਰ ਵਾਲੀ ਸਾਈਡ। ਬਾਹਰ ਵਾਲੀ ਸਾਈਡ ਜਿਹੜੀ ਹੈ ਥੋੜ੍ਹੀ ਜ਼ਿਆਦਾ ਖੋਲ੍ਹਣੀ ਹੁੰਦੀ ਹੈ ਹਮੇਸ਼ਾ ਹੀ। ਪੱਗ ਦੀ ਪੂਣੀ ਦੀ ਵੀਡੀਓ ਜਿਨ੍ਹਾਂ ਨੇ ਨਹੀਂ ਦੇਖੀ ਪੱਗ ਦੀ ਪੂਣੀ ਦੀ ਵੀਡੀਓ ਦੀ ਵਰਤੋਂ ਕਿਵੇਂ ਕਰਨੀ ਉਹ ਦੇਖ ਲੈਣ, ਉਹਨਾਂ ਨੂੰ ਸਮਝ ਲੱਗ ਜਾਏਗੀ ਕਿ ਪੱਗ ਦੀ ਪੂਣੀ ਕਿਵੇਂ ਕੰਟਰੋਲ ਕੀਤੀ ਜਾਂਦੀ ਹੈ ਜਦੋਂ ਪੱਗ ਬੰਨ੍ਹਦੇ ਹਾਂ। ਇਸ ਤਰੀਕੇ ਦੇ ਨਾਲ ਦੇਖੋ ਪਹਿਲਾ ਪੱਲਾ ਜਿਹੜਾ ਹੈ ਜਿਵੇਂ ਸੈਮੀ ਪਟਿਆਲਾ ਪੱਗ ਬੰਨਣੀ ਹੈ ਉਸ ਤਰੀਕੇ ਦੀ ਸ਼ੇਪ ਆਪਾਂ ਇਸ ਪੱਗ ਨੂੰ ਦੇਵਾਂਗੇ। ਉਂਗਲਾਂ ਦੀ ਵਰਤੋਂ ਕਰਦੇ ਹਾਂ। ਤੁਸੀਂ ਪੱਲੇ ਨੂੰ ਉੱਪਰੋਂ ਸਾਫ਼ ਵੀ ਕਰ ਸਕਦੇ ਹੋ ਅਤੇ ਪੱਲਾ ਜਿਹੜਾ ਉੱਪਰਲੀ ਸਾਈਡ ਤੋਂ ਮੋਟਾ ਵੀ ਹੋ ਜਾਂਦਾ ਹੈ। ਜਿਹੜੇ ਵੀਰਾਂ ਨੂੰ ਦਿੱਕਤ ਹੁੰਦੀ ਹੈ ਕਿ ਸੱਜੀ ਸਾਈਡ ਤੋਂ ਉਹਨਾਂ ਦਾ ਪੱਲਾ ਉੱਪਰੋਂ ਮੋਟਾ ਨਹੀਂ ਹੁੰਦਾ, ਇਸੇ ਕਰਕੇ ਨਹੀਂ ਹੁੰਦਾ, ਉਂਗਲਾਂ ਦੀ ਵਰਤੋਂ ਨਹੀਂ ਕਰਦੇ। ਹੁਣ ਦੇਖੋ ਪਿੰਚ ਜਿਹੜਾ ਲਗਾਵਾਂਗੇ ਅਸੀਂ ਜਿਹੜੀ ਸੱਜੀ ਅੱਖ ਦੀ ਪੁਤਲੀ ਹੈ ਉਸ ਤੋਂ ਉੱਪਰ ਲਗਾਵਾਂਗੇ ਪਿੰਚ। ਦੇਖੋ ਜਿੱਥੇ ਪਹਿਲਾ ਪੱਲਾ ਲੱਗਾ ਹੈ ਉਸ ਤੋਂ 1 ਉਂਗਲ ਉੱਚਾ, ਬਸ ਸਿਰਫ ਉਂਗਲ ਰੱਖ ਕੇ ਅਤੇ ਪੱਲੇ ਨੂੰ ਮੋੜ ਦੇਣਾ ਹੈ। ਕਾਫੀ ਆਸਾਨ ਹੈ। ਤੁਸੀਂ ਹੋਰ ਪੱਗਾਂ ਵਾਸਤੇ ਵੀ ਜਿਹੜਾ ਇਹ ਪਿੰਚ ਲਗਾ ਸਕਦੇ ਹੋ। ਜਿਹੜੇ ਵੀਰ ਇਹ ਪੱਗ ਬੰਨ੍ਹਣੀ ਸ਼ੁਰੂਆਤ ਕਰੀ ਹੈ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ ਵੱਟਾਂ ਵਾਲੀ ਪੱਗ ਦੇ ਵਿੱਚ ਕਿ ਉਹਨਾਂ ਕੋਲ ਪੱਲਾ ਟਿਕਦਾ ਨਹੀਂ ਫਰੰਟ ਸਾਈਡ ਤੋਂ, ਦੇਖ ਲੈਣ ਇਸ ਤਰੀਕੇ ਦੇ ਨਾਲ ਜਿਹੜੀ ਸ਼ੁਰੂਆਤ ਕਰ ਲੈਣ ਪਹਿਲਾਂ। ਉਸ ਦੇ ਬਾਅਦ ਜਿਹੜਾ ਹੌਲੀ ਹੌਲੀ ਦੂਸਰੇ ਟ੍ਰਿਕ ਵੀ ਵਰਤ ਸਕਦੇ ਨੇ। ਜਿਹੜਾ ਦੂਸਰਾ ਪਿੰਚ ਅਸੀਂ ਲਗਾਉਂਦੇ ਹਾਂ ਵੱਟਾਂ ਵਾਲੀ ਪੱਗ ਵਿੱਚ ਇਸ ਤਰੀਕੇ ਨਾਲ ਦੇਖੋ ਸਿਰਫ ਅੰਗੂਠੇ ਦੀ ਵਰਤੋਂ ਕਰਕੇ ਪੱਲੇ ਨੂੰ ਅੰਦਰ ਨੂੰ ਫੋਲਡ ਕਰਨਾ ਹੈ ਅਤੇ ਜਿੱਥੇ ਤੁਸੀਂ ਪੱਲਾ ਟਿਕਾਉਣਾ ਚਾਹੋ ਟਿਕਾ ਸਕਦੇ ਹੋ। ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਜਿਹੜਾ ਪਹਿਲਾ ਹੈ ਅਤੇ ਦੂਸਰਾ ਪੱਲਾ ਇਸ ਦੇ ਵਿੱਚ ਜਿਹੜਾ 1 ਉਂਗਲ ਦਾ ਫਰਕ ਰਵੇ ਸਿਰਫ। ਅਤੇ ਇਹ ਵੀ ਧਿਆਨ ਰੱਖਣਾ ਤੁਸੀਂ ਕਿ ਜਿਹੜਾ ਪਹਿਲੇ ਅਤੇ ਦੂਸਰੇ ਪੱਲੇ ਦੇ ਵਿੱਚ ਜਿਹੜੇ ਵੱਟ ਅਸੀਂ ਜ਼ਿਆਦਾ ਨਹੀਂ ਪਾ ਰਹੇ, ਕਿਉਂਕਿ ਦਲਜੀਤ ਦੋਸਾਂਝ ਦੀ ਪੱਗ ਵੀ ਜਿਨ੍ਹਾਂ ਨੇ ਦੇਖੀ ਹੈ, ਜਿਨ੍ਹਾਂ ਨੇ ਉਹਨਾਂ ਦੀਆਂ ਫੋਟੋਆਂ ਦੇਖੀਆਂ ਜਾਂ ਵੀਡੀਓ ਦੇਖੀ ਹੋਏਗੀ ਤਾਂ ਦੇਖਿਆ ਹੋਏਗਾ ਕਿ ਉਹਦੀ ਪੱਗ ਦੇ ਵਿੱਚ ਜਿਹੜੇ ਵੱਟ ਜ਼ਿਆਦਾ ਨਹੀਂ ਹੁੰਦੇ। ਅਤੇ ਈਵਨ ਕਿ ਇੱਥੋਂ ਤੱਕ ਵੀ ਹੁੰਦਾ ਕਿ ਜਿਹੜੇ ਪੱਲੇ ਆ ਉਹ ਵੀ ਦਿਖਾਈ ਦੇ ਰਹੇ ਹੁੰਦੇ ਨਾਲ ਦੀ ਨਾਲ ਕਿ ਕਿਹੜਾ ਪੱਲਾ ਕਿੱਥੋਂ ਆ ਰਿਹਾ ਵੱਟਾਂ ਦੇ ਵਿੱਚ ਵੀ। ਇਸ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀ ਹੋ ਸਕੇ ਦਲਜੀਤ ਦੋਸਾਂਝ ਦੇ ਸਟਾਈਲ ਨੂੰ ਕਾਪੀ ਕਰਿਆ ਜਾਵੇ ਇਸ ਵੀਡੀਓ ਦੇ ਵਿੱਚ। ਹੁਣ ਦੇਖੋ ਬੈਕ ਸਾਈਡ ਤੋਂ ਫਿਰ ਤੋਂ ਉਸੇ ਤਰੀਕੇ ਦੇ ਨਾਲ ਜਿਹੜਾ ਰੀੜ੍ਹ ਦੀ ਹੱਡੀ ਦੇ ਉੱਪਰੋਂ ਇੱਥੋਂ ਪਿੰਚ ਲਗਾ ਲੈਣਾ ਹੈ। ਇਸ ਦੇ ਨਾਲ ਕੀ ਤੁਹਾਡੀ ਸੱਜੀ ਸਾਈਡ ਦੀ ਸ਼ੇਪ ਵੀ ਸਹੀ ਆਏਗੀ, ਤੁਹਾਡਾ ਸਿਰ ਦਰਦ ਵੀ ਨਹੀਂ ਕਰੇਗਾ ਅਤੇ ਤੁਹਾਡੀ ਜਿਹੜੀ ਪੂਣੀ ਹੈ ਉਹ ਵੀ ਨਹੀਂ ਖੁੱਲ੍ਹੇਗੀ ਸੱਜੀ ਸਾਈਡ ਤੋਂ। ਹੁਣ ਦੇਖੋ ਇਹ ਵਾਲੀ ਜਗ੍ਹਾ ਇਸ ਤਰੀਕੇ ਦੇ ਨਾਲ ਜਿਹੜੀ ਬਾਹਰ ਵਾਲੀ ਸਾਈਡ ਉਸ ਨੂੰ ਜ਼ਿਆਦਾ ਖੋਲ੍ਹਿਆ ਅਤੇ ਅੰਦਰ ਵਾਲੀ ਸਾਈਡ ਉਸ ਨੂੰ ਘੱਟ ਖੋਲ੍ਹਿਆ। ਇਸ ਦੇ ਨਾਲ ਜਿਹੜੀ ਤੁਹਾਡੀ ਸੱਜੀ ਸਾਈਡ ਦੀ ਸ਼ੇਪ ਹੈ ਉਹ ਸਹੀ ਆਏਗੀ ਅਤੇ ਜਿਹੜੀ ਪੂਣੀ ਹੈ ਉਹ ਵੀ ਤੁਹਾਡੀ ਕੰਟਰੋਲ ਦੇ ਵਿੱਚ ਰਹੇਗੀ। ਖੱਬੀ ਸਾਈਡ 'ਤੇ ਵੀ ਜਿਹੜੀ ਵੱਟਾਂ ਵਾਲੀ ਸਾਈਡ 'ਤੇ ਜਦੋਂ ਪੂਣੀ ਜਾਏਗੀ ਅਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਆਊਟ ਆਫ ਸ਼ੇਪ ਨਹੀਂ ਹੋਏਗੀ ਅਤੇ ਉਹ ਵੀ ਕੰਟਰੋਲ ਦੇ ਵਿੱਚ ਰਹੇਗੀ ਤੁਹਾਡੇ। ਦੇਖੋ ਇਸ ਤਰੀਕੇ ਦੇ ਨਾਲ ਜਿਹੜਾ ਪੱਲਾ ਹੈ ਉਸ ਨੂੰ ਕੋਸ਼ਿਸ਼ ਕਰਨਾ ਤੁਸੀਂ ਕਿ ਜਿਹੜਾ 1 ਉਂਗਲ ਥੱਲੇ ਲਗਾਉਣਾ ਹੈ ਪਿਛਲੇ ਪੱਲੇ ਤੋਂ, ਜਿਹੜਾ ਇਸ ਤੋਂ ਪਹਿਲਾਂ ਪੱਲਾ ਲਗਾਇਆ ਸੀ। ਅਤੇ ਦੇਖੋ ਪੂਣੀ ਜਿਹੜੀ ਹੈ ਸੱਜੀ ਸਾਈਡ ਤੋਂ ਕੰਨ ਤੋਂ ਥੱਲੇ ਤੱਕ ਖੋਲ੍ਹੀ ਗਈ ਹੈ। ਪਹਿਲੇ ਪੱਲੇ ਦੀ ਕੰਨ ਤੋਂ ਉੱਪਰ ਤੱਕ ਸੀ ਅਤੇ ਹੁਣ ਦੂਸਰੇ ਪੱਲੇ ਦੀ ਪੂਣੀ ਕੰਨ ਤੋਂ ਥੱਲੇ ਤੱਕ ਖੋਲ੍ਹੀ ਗਈ ਹੈ। ਜੇ ਅਸੀਂ ਕੰਨ ਦੇ ਉੱਪਰੋਂ ਦੀ ਲੈ ਕੇ ਜਾਂਦੇ ਹਾਂ ਤਾਂ ਉਸ ਦੇ ਨਾਲ ਕੰਨ ਦਰਦ ਕਰਦਾ ਹੈ। ਇਸ ਕਰਕੇ ਕੰਨ ਦੇ ਉੱਪਰੋਂ ਜਾਂ ਕੰਨ ਦੇ ਬਿਲਕੁਲ ਥੱਲੇ ਤੱਕ ਜਿਹੜੀ ਪੂਣੀ ਨੂੰ ਖੋਲ੍ਹਿਆ ਕਰੋ, ਇਸ ਦੇ ਨਾਲ ਕੰਨ ਦਰਦ ਨਹੀਂ ਕਰੇਗਾ। ਹੁਣ ਆਲਮੋਸਟ ਉਸੇ ਜਗ੍ਹਾ 'ਤੇ ਪਿੰਚ ਲਗਾਉਣਾ ਜਿੱਥੇ ਪਿਛਲਾ ਪਿੰਚ ਲੱਗਾ ਸੀ। ਪਿੰਚ ਲਗਾਉਣ ਦਾ ਤਰੀਕਾ ਵੀ ਸੇਮ ਉਹੀ ਰਹੇਗਾ ਜਿਵੇਂ ਪਿਛਲਾ ਪਿੰਚ ਲਗਾਇਆ ਸੀ ਅਸੀਂ। ਇਸ ਤਰੀਕੇ ਦੇ ਨਾਲ ਉਂਗਲ ਦੀ ਵਰਤੋਂ ਕਰਕੇ ਪਿੰਚ ਲਗਾ ਲੈਣਾ ਹੈ ਅਤੇ ਇਸ ਦੇ ਵਿੱਚ ਜਿਹੜੇ ਵੱਟ ਹੈ ਪਿੰਚ ਕਰਦੇ ਹਾਂ ਵੱਟ ਕ੍ਰੀਏਟ ਕਰ ਲੈਣੇ ਨੇ। ਪੱਲਾ ਜੋ ਹੈ ਪੱਗ ਤੋਂ ਦੂਰ ਰੱਖਿਆ, ਇਹ ਸਿਰ ਤੋਂ ਦੂਰ ਰੱਖਣ ਦੇ ਕਰਕੇ ਜਿਹੜਾ ਇਸ ਦੇ ਵਿੱਚ ਵੱਟ ਪਾਉਣ ਦੇ ਵਿੱਚ ਆਸਾਨੀ ਆ ਜਾਂਦੀ ਹੈ। ਜਦੋਂ ਇਸ ਨੂੰ ਸਿਰ ਦੇ ਨਾਲ ਲਗਾ ਲਈਦਾ ਫਿਰ ਜਿਹੜੇ ਵੱਟ ਥੋੜ੍ਹੇ ਹੈ ਘੱਟ ਮਿਹਨਤ ਦੇ ਨਾਲ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ ਵੱਟ ਪਾਉਣ ਲੱਗਿਆਂ। ਇਸ ਤਰੀਕੇ ਦੇ ਨਾਲ ਜਦੋਂ ਲਗਾ ਲਈਏ ਸਿਰ ਦੇ ਨਾਲ ਤਾਂ ਜਿਹੜੀ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ ਵੱਟ ਪਾਉਣ ਲੱਗਿਆਂ। ਇਸ ਕਰਕੇ ਜਿਹੜਾ ਥੋੜ੍ਹਾ ਦੂਰ ਰੱਖ ਕੇ ਤੁਸੀਂ ਜਦੋਂ ਵੱਟ ਪਾਓਗੇ ਤਾਂ ਉਹ ਵਾਲੇ ਵੱਟ ਜਿਹੜੇ ਆਸਾਨੀ ਦੇ ਨਾਲ ਪੈਣਗੇ। ਇਸ ਤਰੀਕੇ ਦੇ ਨਾਲ ਜਿਹੜੇ ਵੱਟ ਉਹਨਾਂ ਨੂੰ ਖਿੱਚ ਕੇ ਥੱਲੇ ਨੂੰ ਲੈ ਜਾਣਾ। ਇਸ ਦੇ ਨਾਲ ਜਿਹੜੀ ਉਹਨਾਂ ਦੀ ਵਿਜ਼ੀਬਿਲਟੀ ਹੈ ਉਹ ਦਿਖ ਜਾਏਗੀ। ਹੁਣ ਜਿਹੜਾ ਇਹ ਪੱਲੇ ਦਾ ਗੈਪ 2 ਉਂਗਲ ਦਾ ਗੈਪ ਰੱਖਣਾ ਇਸ ਪੱਲੇ ਨੂੰ ਪਿਛਲੇ ਪੱਲੇ ਦੇ ਨਾਲੋਂ। ਜਿਹੜੇ ਵੀਰ ਚੈਨਲ ਦੇ ਨਾਲ ਨਵੇਂ ਜੁੜੇ ਨੇ ਉਹ ਚੈਨਲ ਨੂੰ ਜੋ ਹੈ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਅਤੇ ਸ਼ੇਅਰ ਜਿਹੜੀ ਹੈ ਦੱਬ ਕੇ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿੰਨੇ ਪੱਗ ਦੇ ਪ੍ਰੇਮੀ ਨੇ ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਇਆ ਕਰੋ। ਹੁਣ ਦੇਖੋ ਫਿਰ ਤੋਂ ਇਸੇ ਤਰੀਕੇ ਦੇ ਨਾਲ ਪੂਣੀ ਨੂੰ ਖੋਲ੍ਹ ਲੈਣਾ ਹੈ। ਬਾਹਰ ਵਾਲੀ ਸਾਈਡ ਜਿਹੜੀ ਹੈ ਉਸ ਨੂੰ 4 ਉਂਗਲਾਂ ਵੱਧ ਖੋਲ੍ਹਣਾ ਹੈ ਅੰਦਰ ਵਾਲੀ ਸਾਈਡ ਤੋਂ। ਇਹ ਰਹੀ ਜੀ ਬਾਹਰ ਵਾਲੀ ਸਾਈਡ ਜਿਹੜੀ ਬਾਹਰੋਂ ਦਿਖਾਈ ਦਿੰਦੀ ਹੈ। ਅਤੇ
ਸੱਜੀ ਸਾਈਡ ਤੋਂ ਹਮੇਸ਼ਾ ਜੋ ਹੈ ਉੱਪਰਲੀ ਸਾਈਡ ਤੋਂ ਪਹਿਲਾਂ ਪੱਲਾ ਸੈੱਟ ਕਰੀਦਾ ਹੈ, ਉਸ ਦੇ ਬਾਅਦ ਜੋ ਹੈ ਥੱਲੜੀ ਸਾਈਡ ਵੱਲ ਨੂੰ ਆਈਦਾ ਹੈ। ਇਹ ਵਾਲਾ ਪਿੰਚ ਜੋ ਹੈ ਜਿੱਥੇ ਪਿਛਲਾ ਪਿੰਚ ਲੱਗਾ ਸੀ, ਦੇਖੋ ਪਹਿਲੇ ਪਿੰਚ ਅਸੀਂ ਲਗਾਏ ਸੀ ਪੁਤਲੀ ਦੇ ਉੱਤੇ, ਇਸ ਕਰਕੇ ਜਿਹੜੇ ਅਗਲੇ ਆਹ ਵਾਲੇ ਪਿੰਚ ਹੈ ਇਹ ਉਸ ਤੋਂ 1 ਉਂਗਲ ਅੱਗੇ ਪਿੰਚ ਲਗਾਵਾਂਗੇ। ਦੇਖੋ ਜੀ ਇਸ ਤਰੀਕੇ ਨਾਲ ਤੁਸੀਂ ਮੈਜਰ ਕਰ ਸਕਦੇ ਹੋ, 1 ਉਂਗਲ ਅੱਗੇ ਪਿੰਚ ਇਹ ਵਾਲੀ ਜਗ੍ਹਾ ਤੇ ਉੱਪਰ ਵਾਲੀ ਸਾਈਡ ਤੋਂ ਜਿਹੜਾ 1 ਉਂਗਲ ਉੱਚਾ ਪਿੰਚ ਲਗਾਵਾਂਗੇ। ਇਸ ਤਰੀਕੇ ਦੇ ਨਾਲ ਅੰਗੂਠਾ ਰੱਖ ਕੇ ਪੱਲੇ ਨੂੰ ਉੱਪਰੋਂ ਮੋੜ ਦੇਣਾ ਹੈ ਬਸ। ਅੰਗੂਠਾ ਰੱਖਣ ਦੇ ਬਾਅਦ ਜਿਹੜਾ ਪੱਲੇ ਨੂੰ ਉੱਪਰੋਂ ਮੋੜ ਦੋਗੇ ਤੇ ਉਸ ਦੇ ਨਾਲ ਕੀ ਹੈ, ਤੁਹਾਡਾ ਪੱਲਾ ਇੱਕ ਸੱਜੀ ਸਾਈਡ ਤੋਂ ਵੀ ਲੋਕ ਹੋ ਜਾਏਗਾ ਤੇ ਖੱਬੀ ਸਾਈਡ ਨੂੰ ਜਿਹੜੀ ਜਾਣ ਲੱਗਿਆ ਉਸ ਦੇ ਵਿੱਚ ਵੀ ਆਸਾਨੀ ਆਏਗੀ। ਅੰਦਰ ਵਾਲੀ ਜਿਹੜੀ ਪੂਣੀ ਹੈ ਉਸ ਨੂੰ ਥੋੜ੍ਹਾ ਘੱਟ ਖੋਲ੍ਹਣ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਖੱਬੀ ਸਾਈਡ 'ਤੇ ਜਿੱਥੇ ਆਪਾਂ ਪੱਲਾ ਲਗਾ ਰਹੇ ਹਾਂ ਵੱਟਾਂ ਵਾਲਾ, ਉਸ ਦੇ ਵਿੱਚ ਜਿਹੜਾ ਮੋਟਾਪਾ ਵੀ ਘੱਟ ਦਿਖਾਈ ਦੇ ਰਿਹਾ ਹੈ ਪੱਲੇ ਵਾਲੀ ਜਗ੍ਹਾ ਤੋਂ। ਇਹ ਵਾਲੀ ਜਗ੍ਹਾ ਤੋਂ ਦੇਖੋ ਜੀ ਵੱਟ ਜਿਹੜੇ ਇਸ ਤਰੀਕੇ ਨਾਲ ਖਿੱਚ ਕੇ ਥੱਲੇ ਨੂੰ ਲੈ ਜਾਣੇ ਨੇ। ਇਸ ਕਰਕੇ ਜਿਹੜੀ ਪੂਣੀ ਦੀ ਵਰਤੋਂ ਕਿਵੇਂ ਕਰਨੀ ਹੈ ਪੱਗ ਬੰਨ੍ਹਦੇ ਸਮੇਂ, ਉਹ ਵਾਲੀ ਵੀਡੀਓ ਤੁਸੀਂ ਗੌਰ ਨਾਲ ਦੇਖ ਲਓ ਤਾਂ ਜੋ ਤੁਹਾਨੂੰ ਸਮਝ ਆ ਸਕੇ ਕਿ ਜਿਹੜੀ ਪੂਣੀ ਹੈ ਉਸ ਨੂੰ ਕੰਟਰੋਲ ਕਿਵੇਂ ਕਰਨਾ ਹੁੰਦਾ ਹੈ ਪੱਗ ਬੰਨ੍ਹਣ ਦੇ ਟਾਈਮ। ਜਿਹੜੇ ਬੱਚੇ ਅਜੇ ਨਵੀਂ ਸਿੱਖ ਰਹੇ ਨੇ ਪੱਗ, ਸਕੂਲ ਵਾਲੇ ਬੱਚੇ, ਉਹਨਾਂ ਨੂੰ ਕਾਫੀ ਦਿੱਕਤ ਹੁੰਦੀ ਹੈ ਕਿ ਉਹਨਾਂ ਕੋਲ ਪੂਣੀ ਕੰਟਰੋਲ ਨਹੀਂ ਹੁੰਦੀ, ਖੁੱਲ੍ਹ ਜਾਂਦੀ ਹੈ। ਇਸ ਕਰਕੇ ਉਹ ਜਿਹੜੀ ਵੀਡੀਓ ਜ਼ਰੂਰ ਦੇਖ ਲੈਣ ਇਸ ਤਰੀਕੇ ਦੇ ਨਾਲ। ਫਿਰ ਤੋਂ ਦੇਖੋ ਇਹ ਵਾਲਾ ਪੱਲਾ ਜਿਹੜਾ ਹੈ ਅੰਦਰ ਵਾਲੀ ਸਾਈਡ ਜਿਹੜੀ ਘੱਟ ਖੁੱਲ੍ਹਣੀ ਹੈ ਪੂਣੀ ਦੀ, ਅਤੇ ਬਾਹਰ ਵਾਲੀ ਸਾਈਡ ਦੇਖੋ ਜੀ ਇਹ ਜ਼ਿਆਦਾ ਖੁੱਲ੍ਹੀ, ਅਤੇ ਅੰਦਰ ਵਾਲੀ ਸਾਈਡ ਕੋਸ਼ਿਸ਼ ਕਰਨੀ ਕਿ ਜਿਹੜੀ 4 ਉਂਗਲਾਂ ਜਾਂ ਉਸ ਤੋਂ ਘੱਟ ਖੋਲ੍ਹੀ ਜਾਵੇ। ਇਸ ਦੇ ਨਾਲ ਜਿਹੜਾ ਸੱਜੀ ਸਾਈਡ ਦੀ ਸ਼ੇਪ ਵੀ ਸਹੀ ਰਹਿੰਦੀ ਹੈ, ਅਤੇ ਖੱਬੀ ਸਾਈਡ ਨੂੰ ਜਦੋਂ ਵੱਟਾਂ ਵਾਲੀ ਸਾਈਡ ਨੂੰ ਪੱਲਾ ਜਾਂਦਾ ਹੈ ਤਾਂ ਉਹ ਵੀ ਜਿਹੜਾ ਪੱਲਾ ਮੋਟਾ ਨਹੀਂ ਜਾਂਦਾ, ਉਸ ਦੇ ਨਾਲ ਜਿਹੜੀ ਦਿੱਕਤ ਵੀ ਨਹੀਂ ਪੇਸ਼ ਆਉਂਦੀ ਖੱਬੀ ਸਾਈਡ 'ਤੇ ਵੱਟਾਂ ਵਾਲੀ ਸਾਈਡ 'ਤੇ ਵੀ। ਹੁਣ ਦੇਖੋ ਫਿਰ ਤੋਂ ਜਿਹੜਾ 1 ਉਂਗਲ ਜਿਹੜਾ ਇਸ ਨੂੰ ਥੱਲੇ ਨੂੰ ਲਗਾਇਆ ਸੀ ਪੱਲੇ ਨੂੰ, ਇਸ ਦੇ ਨਾਲ ਜਿਹੜੀ ਛੜਾ ਫਿਲਮ ਦੇ ਵਿੱਚ ਜਿਹੜੀ ਉਹਨਾਂ ਨੇ ਪੱਗ ਬੰਨੀ ਸੀ ਉਹ ਵਾਲੀ ਸ਼ੇਪ ਦਿਖਾਈ ਦੇਗੀ ਸਾਨੂੰ ਸੱਜੀ ਸਾਈਡ ਤੋਂ ਵੀ। ਅਤੇ ਫਰੰਟ ਸਾਈਡ ਤੋਂ ਜਿਹੜੀ ਸ਼ੇਪ ਹੈ ਲਿਆਉਣ ਵਾਸਤੇ ਜਿਹੜਾ ਇਹ ਵਾਲਾ ਪਿੰਚ ਵੀ ਉਸੇ ਜਗ੍ਹਾ 'ਤੇ ਲਗਾਵਾਂਗੇ ਜਿੱਥੇ ਪਿਛਲਾ ਪਿੰਚ ਲਗਾਇਆ ਸੀ ਆਪਾਂ। ਇਸੇ ਤਰੀਕੇ ਦੇ ਨਾਲ ਦੇਖੋ ਅੰਗੂਠਾ ਰੱਖ ਕੇ ਅਤੇ ਪਿੰਚ ਨੂੰ ਜਿਹੜਾ ਲਗਾ ਦੇਣਾ ਹੈ। ਹੁਣ ਜਿਹੜਾ ਇਹ ਪੱਲਾ ਇਸ ਦੇ ਵਿੱਚ ਕੱਪੜਾ ਜਿਹੜਾ ਘੱਟ ਜਾਂਦਾ ਹੈ, ਪਹਿਲੇ ਪੱਲੇ 'ਤੇ ਜਿਹੜਾ 5ਵਾਂ ਪੱਲਾ ਇਸ ਦੇ ਵਿੱਚ ਕੱਪੜਾ ਘੱਟ ਜਾਂਦਾ, ਜਿਹੜੇ 5 ਲੜਾਂ ਦੀ ਬੰਨ੍ਹਦੇ ਨੇ ਉਹਨਾਂ ਦੇ 5ਵੇਂ ਲੜ 'ਚ ਕੱਪੜਾ ਘੱਟਦਾ ਹੈ। ਇਸ ਦੇ ਕਰਕੇ ਜੋ ਹੈ ਵੱਟ ਪਾਉਣ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ ਕਿਉਂਕਿ ਕੱਪੜਾ ਘੱਟ ਹੋਣ ਕਰਕੇ ਵੱਟ ਜ਼ਿਆਦਾ ਨਹੀਂ ਪੈਂਦੇ, ਪਰ ਅਸੀਂ ਕੋਸ਼ਿਸ਼ ਇਹੀ ਕਰਨੀ ਹੈ ਕਿ ਇਸ ਤਰੀਕੇ ਦੇ ਨਾਲ ਦੇਖੋ ਪਿੰਚ ਕਰਕੇ ਇਸ ਪੱਲੇ ਦੇ ਵਿੱਚ ਵੀ 1 ਜਾਂ 2 ਵੱਟ ਜਿਹੜੇ ਜ਼ਰੂਰ ਪਾਉਣੇ ਨੇ। ਜੇ ਤੁਸੀਂ 1-2 ਵੱਟ ਨਹੀਂ ਪਾਓਗੇ ਤਾਂ ਜਿਹੜੀ ਪੱਗ ਦੀ ਸ਼ੇਪ ਹੈ ਉੱਪਰਲੀ ਸਾਈਡ ਤੋਂ ਸਾਫ਼ ਦਿਖਾਈ ਦੇਗੀ, ਅਤੇ ਉਸ ਦੇ ਨਾਲ ਜਿਹੜੀ ਤੁਹਾਨੂੰ ਲੁੱਕ ਚਾਹੀਦੀ ਉਹ ਲੁੱਕ ਮਿਲੇਗੀ ਨਹੀਂ। ਹੁਣ ਦੇਖੋ ਜੀ ਇਹ ਵਾਲੀ ਜਗ੍ਹਾ ਤੋਂ ਇਸੇ ਤਰੀਕੇ ਦੇ ਨਾਲ ਪੱਲੇ ਨੂੰ ਉੱਪਰ ਨੂੰ ਚੱਕਦੇ ਹਾਂ, ਜਿਹੜਾ ਹੁਣ ਅਸੀਂ ਲਾਸਟ ਲੜ ਵੱਲ ਨੂੰ ਵਧਾਂਗੇ। ਹੁਣ ਇਹ ਵਾਲਾ ਲੜ ਜਿਹੜਾ ਅਸੀਂ ਸਿੱਧਾ ਲੜ ਲਗਾਉਣਾ ਹੈ, ਕਲਗੀ ਲੜ ਨਹੀਂ ਲਗਾਉਣਾ, ਮੋਰਨੀ ਲੜ ਨਹੀਂ ਲਗਾਉਣਾ ਸੋਰੀ। ਹੁਣ ਦੇਖੋ ਜੀ ਇਸ ਨੂੰ ਜਿਹੜਾ ਜ਼ਿਆਦਾ ਚੌੜਾ ਨਹੀਂ ਰੱਖਣਾ, ਇਸ ਪੱਲੇ ਨੂੰ ਬੈਕ ਸਾਈਡ ਤੋਂ ਜਿਹੜਾ ਤੁਸੀਂ ਉੱਪਰ ਨੂੰ ਚੱਕ ਸਕਦੇ ਹੋ। ਇਹ ਵਾਲੀ ਜਗ੍ਹਾ ਤੋਂ ਦੇਖੋ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਪੱਲਾ ਉੱਪਰ ਨੂੰ ਚੱਕ ਸਕਦੇ ਹੋ, ਪਰ ਫਰੰਟ ਸਾਈਡ ਤੋਂ ਉੱਪਰ ਨੂੰ ਨਹੀਂ ਚੱਕਣਾ ਕਿਉਂਕਿ ਜਿਹੜਾ ਇਹ ਪੱਲਾ ਸਿੱਧਾ ਲਗਾਉਣਾ ਹੈ। ਜੇ ਫਰੰਟ ਸਾਈਡ ਤੋਂ ਜ਼ਿਆਦਾ ਉੱਪਰ ਨੂੰ ਚੱਕ ਲਓਗੇ ਤਾਂ ਉਹ ਜਿਹੜਾ ਪੱਲਾ ਆਪਾਂ ਫਰੰਟ ਸਾਈਡ ਤੋਂ ਲਗਾਉਣਾ ਉਹ ਲਗਾਉਣ ਦੇ ਵਿੱਚ ਜਿਹੜੀ ਦਿੱਕਤ ਪੇਸ਼ ਕਰੇਗਾ। ਇਸ ਤਰੀਕੇ ਦੇ ਨਾਲ ਜਿਹੜੀ ਹੈ ਪੱਲੇ ਨੂੰ ਸੈੱਟ ਕਰ ਲੈਣਾ ਤੁਸੀਂ ਖੱਬੀ ਸਾਈਡ ਤੋਂ ਹੀ। ਕਈ ਵੀਰਾਂ ਦਾ ਤਿਲਕ ਜਾਂਦਾ ਇਸ ਕਰਕੇ ਜਿਹੜਾ ਪੱਲਾ ਉੱਥੇ ਲਗਾਇਆ ਗਿਆ ਸੀ ਸ਼ੁਰੂਆਤ ਦੇ ਵਿੱਚ। ਹੁਣ ਦੇਖੋ ਉਂਗਲ ਦੀ ਵਰਤੋਂ ਕਰਦੇ ਹਾਂ, ਇਹ ਵਾਲੀ ਜਗ੍ਹਾ ਤੋਂ ਇਸ ਤਰੀਕੇ ਦੇ ਨਾਲ ਪੱਲਾ ਜਿਹੜਾ ਸਿੱਧਾ ਲਗਾ ਲੈਣਾ ਹੈ, ਅਤੇ ਇਸ ਤਰੀਕੇ ਦੇ ਨਾਲ ਪੱਲੇ ਜਿਹੜਾ ਬਾਕੀ ਕੱਪੜਾ ਹੈ ਉਹਨੂੰ ਉੱਪਰ ਵਾਲੀ ਸਾਈਡ 'ਤੇ ਪੱਗ ਦੇ ਵਿੱਚ ਲਗਾ ਦੇਣਾ ਹੈ। ਇਸ ਤਰੀਕੇ ਨਾਲ ਜਿਹੜੀ ਤੁਹਾਡੀ ਪੱਗ ਹੈ ਬੱਝ ਕੇ ਤਿਆਰ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿ ਜਿਹੜੀ ਤੁਹਾਨੂੰ ਦਿਲਜੀਤ ਦੋਸਾਂਝ ਛੜਾ ਫਿਲਮ ਦੇ ਵਿੱਚ ਜਿਹੜੀ ਉਹਨਾਂ ਨੇ ਪੱਗ ਬੰਨੀ ਸੀ ਉਸ ਸਟਾਈਲ ਦੀ ਜਿਹੜੀ ਪੱਗ ਅਸੀਂ ਬੰਨ੍ਹ ਚੁੱਕੇ ਹਾਂ। ਇਸ ਦੇ ਬਾਅਦ ਜਿਹੜੀ ਛੱਤ ਕਵਰ ਕਰਾਂਗੇ, ਉਸ ਦੇ ਬਾਅਦ ਜਿਹੜੀਆਂ ਕਮੀਆਂ ਪੇਸ਼ੀਆਂ ਦੂਰ ਕਰ ਲੈਣਾ। ਉਮੀਦ ਕਰਦਾ ਜਿਹੜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੈ ਤਾਂ ਲਾਈਕ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਵੇਂ ਦੀ ਲੱਗੀ। ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਜਿਹੜੀ ਨਵੀਂ ਵੀਡੀਓ ਉਸ ਦੇ ਵਿੱਚ ਉਹ ਵਾਲੀ ਪੱਗ ਬੰਨਾਂਗੇ ਜਿਹੜੀ ਵੀਡੀਓ ਦੀ ਕਾਫੀ ਡਿਮਾਂਡ ਕੀਤੀ ਹੈ ਵੀਰਾਂ ਨੇ, ਕਿ ਉਹ ਕਾਫੀ ਪਿਆਰ ਵੀ ਦਿੱਤਾ ਉਸ ਵੀਡੀਓ ਨੂੰ। ਜਲਦੀ ਐਤਵਾਰ ਤੱਕ ਆ ਜਾਏਗੀ ਉਹ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।